ਜੇ ਗਵਰਨਮੈਂਟ ਮਾਲ ਧੱਕੇ ਨਾਲ ਕਬਜ਼ਾ ਕਰਦੀ ਹੈ ਮੈਂ ਪੈਟਰੋਲ ਪਾ ਕੇ ਆਪਦੇ ਨੂੰ ਹੱਕ ਲਾਵਾਂਗਾ ਇਹਦੇ ਲਈ ਪੁਲਿਸ ਪ੍ਰਸ਼ਾਸਨ ਸਰਪੰਚ ਜਿਹੜਾ ਧੱਕੇ ਨਾਲ ਲੈ ਗਿਆ ਜੀ ਉਹ ਜ਼ਿੰਮੇਵਾਰ ਹੋਏਗਾ ਜੀ ਆਂਦੇ ਪੈਸੇ ਲੈ ਕੇ ਤੁਹਾਡੇ ਹੱਕ ਚ ਕਰਦਾ ਇਹ ਕਿੱਥੋਂ ਦੀ ਪੰਜਾਬ ਸਰਕਾਰ ਜਿਹੜੀ ਆਂਦੀ ਪੈਸੇ ਲੈ ਕੇ ਤੁਹਾਡੇ ਹੱਕ ਚ ਕਰਦਾ ਜੀ ਅਸੀਂ ਜ਼ਮੀਨ ਲਈ ਆ ਸਵਾ ਕਿੱਲਾ ਸਾਡੇ ਕੋਲ ਜ਼ਮੀਨ ਆਈ ਧੱਕੇ ਨਾਲ ਗਵਰਨਮੈਂਟ ਛਡਾਉਣ ਆਈ ਹੈ ਜੀ ਡੀਡੀਪੀ ਦੇ ਚਾਰ ਵਾਰੀ ਪੇਸ਼ ਹੋਏ ਆ ਜੀ ਕੋਈ ਸੁਣਵਾਈ ਨਹੀਂ ਹੋਏਗੀ मेरे को रिकॉर्डिंग पीडीपी दी मैं उन्हें सुना देना जी धक्के शाही फरमान नहीं अभी हो जाए जानू मार के साढ़े उठी लंघ जाए कोई चक्कर नहीं सानू गोली मार दे जेड़ा मर्जी मुलाजम गोली मार दे सी नहीं करा सवा किला साडे कोल जमीन आई धक्के नाल गवर्नमेंट छडाउण आई है जी जेड़े बंदे तो लई आ कागज साडे स्टाम्प साडे घरे पए जी सानू कोई नोटिस नहीं कल्या कोई कुछ नहीं कल्या जी डीडीपी दे चार वारी पेश होया जी कोई सुनवाई नहीं होएगी मेरे को रिकॉर्डिंगां पईयां डीडीपी दीयां मैं हुणे सुना देना जी आंदे पैसे लै के तुहाडे हक च करदा इह कित्थों दी पंजाब सरकार जिहड़ी आंदी पैसे लै के तुहाडे हक च करदा हुणे वी आंदा पैसे लै के तुहाडा कब्जा नहीं होण देंगा कौन कहंदा डीडीपी दा लीडर जी अच्छा जी करावण रिकॉर्डिंग सुना दी जी साडे कोल सारे प्रूफ पए ने किन्ने गेड़े मारे सारे प्रूफ पए ने मेरा 26/7 दा जलालाबाद मोटरसाइकिल खोला 26/7/21 दा मैं आवाज नहीं चक्की मेरे घर इनक्वायरी भैया मैं आपका हक मंगया मेरे तो 307 लगी है वो मेरे घर इनक्वायरी वेलो मेरा मोटरसाइकिल 65,000 रुपया अज भी SSP की इनक्वायरी चल रही है पंजाब पुलिस ने कोई कार्रवाई नहीं की गई असि SSP के 10 गेड़े मार के आए छोटे बेली के मोबाइल च वीडियो वेख लो वो बेली थाने बैठा है ਤਰਖਾਹ ਦੇਣ ਗਿਆ ਹੈ ASI ਉਹਨਾਂ ਨੂੰ ਮੁਖਤਿਆਰ ਚੰਦ ਉਹਦੇ ਤੇ 307 ਤੇ ਪਾਪੂ ਮੇਰਾ ਠਾਣੇ ਬੈਠਾ ਇਹਦੇ ਤੇ 452 ਅੱਜ ਦਾ ਕੀ ਮਸਲਾ ਜੀ ਅੱਜ ਦਾ ਦੱਸ ਅੱਜ ਦਾ ਮਸਲਾ ਜੀ ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਨ ਆਈ ਗਵਰਨਮੈਂਟ ਜੀ ਜੇ ਗਵਰਨਮੈਂਟ ਮਾਲ ਧੱਕੇ ਨਾਲ ਕਬਜ਼ਾ ਕਰਦੀ ਹੈ ਮੈਂ ਪੈਟਰੋਲ ਪਾ ਕੇ ਆਪਦੇ ਨੂੰ ਅੱਗ ਲਾਵਾਂਗਾ ਇਹਦੇ ਲਈ ਪੁਲਿਸ ਪ੍ਰਸ਼ਾਸਨ ਸਰਪੰਚ ਜਿਹੜਾ ਧੱਕੇ ਨਾਲ ਲੈ ਗਿਆ ਜੀ ਉਹ ਜ਼ਿੰਮੇਵਾਰ ਹੋਏਗਾ ਜੀ ਨਹੀਂ DSP ਸਰ ਮੌਕੇ ਤੇ ਪਹੁੰਚਣੇ ਵਾਰਤਾਲਾਪ ਨਹੀਂ ਕੀਤੀ ਤੁਸੀਂ ਵਾਰਤਾਲਾਪ ਕੀਤੀ ਹੈ ਜੀ ਅਸੀਂ DDP ਤੇ ਕਿੰਨੀ ਵਾਰੀ ਪੇਸ਼ ਹੋਏ ਜੀ ਉੱਥੇ ਕੋਈ ਹੱਲ ਕੱਢ ਦਿੰਦਾ ਜੀ ਕਿਉਂ ਨਹੀਂ ਕੱਢਿਆਗਾ ਸਾਨੂੰ ਕੋਈ ਨੋਟਿਸ ਆਇਆ ਜੀ ਨਹੀਂ ਆਏਗਾ ਅੱਜ ਸਾਨੂੰ ਫਰਮਾਨ ਦੇਤਾ ਇਹ ਧੱਕੇਸ਼ਾਹੀ ਫਰਮਾਨ ਨਹੀਂ ਅਸੀਂ ਹੋਣ ਦਿਆਂਗੇ ਜਾਂ ਸਾਨੂੰ ਮਾਰ ਕੇ ਸਾਡੇ ਉੱਤੇ ਲੰਘ ਜੇ ਕੋਈ ਚੱਕਰ ਨਹੀਂ ਸਾਨੂੰ ਗੋਲੀ ਮਾਰ ਦੇ ਜਿਹੜਾ ਮਰਜ਼ੀ ਮੁਲਾਜ਼ਮ ਗੋਲੀ ਮਾਰ ਦੇ ਸੀ ਨਹੀਂ ਕਰਾਂਗੇ ਜੇ ਮੈਂ ਧੱਕਾ ਕਰੇਗਾ ਫਿਰ ਗੋਲੀ ਖਾ ਲਾਂਗੇ ਕੀ ਨਾਮ ਕੀ ਹੈ ਤੁਹਾਡਾ ਜੀ ਰਣਜੀਤ ਸਿੰਘ ਸਾਨੂੰ ਸਰਦਾਰਾ ਸਿੰਘ ਜੀ